تمام گزشتگان اہل ایمان کی بخشش اور بلندی درجات واسطے صلوات تمام بانیان اراکین معاونین منتظمین مجالس و محافل آزاد مقاصد دی برآوری واسطے صلوات تاجیل فرج ولی العصر روحی ورواہ نالہ الفدا امام زمانہ دی آمد اور سلامتی واسطے صلوات اعوذ باللہ من جل اللہ فرج الشریف ولعنت اللہ علی اعدائہم اجمعین ملعونین من یوم عداوتہم الی اما بعد فقال عز شانه بسم الله الرحمن الرحيم
فبعث الله النبيين مبشرين ومنذرين صلوات دعا ہے مالک مہربان بے حق محمد وال محمد علیہ الصلوۃ والسلام تو سب تمام احباب دی تشریف آوری بانی آن دا انتظام فرمایا میری حاضری اپنی بارگاہ قبول و منظور فرماوے مالک تمام پریشان حال مومنین دی پریشانیاں دور فرماوے تمام بیمار مومنین مومنات گھراں چ ہسپتالیں دوائی میسر غیر میسر سب نو صحت کاملہ عاجلہ نصیب فرماوے جو اہل ایمان دوائی استعمال فرما رہے ہیں مالک انہاں دیاں دوائیاں دے وچ اثر شفا نصیب فرما ایک بی بی سی آزادی مریضہ ہیں مالک اس بی بی نو بھی صحت عطا فرما عزیز عصمت اللہ جعفری اور دے والدین نو اللہ پاک صحت سلامتی بھائیاں بہناں نو خیر و خوبی نصیب فرما عصمت اللہ دے چھوٹے بھائی نو اللہ اچھے روزگار دے مواقع فراہم فرما مولانا فضل حسین مولانا عرفان صاحب نو مالک خیر و خوبی نصیب فرما جے لوگا ساڈی ذمہ دعائیں لیں مالک مطابق شریعت دے پوری فرما یوسف گم گشتہ یہ زہرا امام زمانہ دا جلد ظہور ہو بلند آواز نال سبا اللہ پاک تانوں آباد و شاد رکھے تواڈیاں وی ہون تیاریاں دا ٹائم یقیناً دور دے مسافر چلے گئے میرے نال دے احباب تشریف فرماؤ میں تساں ساریاں نالوں ڈھیر سفر کر کے حاضر ہوئے ہوں تساں زیادہ آدھا گھنٹے دی مسافت گھر پہنچ جا سو میں تقریباً 6 گھنٹے دوبارہ گڈی دوڑاواں گا تو گھر پہنچاں گا ایک چھوٹی جی بات نو یاد کر لو خالق کائنات نے انسانیت نو تخلیق فرما کے انہاں دے ذمے ایک کم لایا بندیاں دے ذمے ہے اپنے خالق دی رضا جوئی یہ تلاش کرو کہ کون سے کام پہ اللہ راضی ہے اور کون سے کام پہ اللہ راضی مرزات خدا دا حصول اگر بندے نو سمجھ آ ونجے جو میں اللہ دی رضا طلب کرنی ہے تو بڑی تو بڑی قربانی دین واسطے تیار ہو جائے مرزات خدا دے در پہ نہ ہووے تو چھوٹا جیا معمولی عمل بھی کرن واسطے تیار ہے مرزات خدا دی طلب دا جذبہ اگر دل چ پیدا ہو جائے تو ممکن ہے جان سے گزر جائے خطرناک مرحلے نو خوش ہو کے سینے نہ لا لے طلب رضا دا اگر خیال نہ ہوئے تو ممکن ہے کسی چھوٹے جائے اپنے دل دی من مانی اور منشا نو پورا کرن واسطے اس دی رضا نو ٹھکرا دے وے بات معرفت دی ہے اگر معرفت والا علی ورگا ہے جاگ دے رسو تھکے تو سنڈاٹے بیٹھے ہو صبح میرے خیال 8 بجے دی کہ 9 بجے دی مجلس شروع ہوئی ہے ظاہر ہے بندہ تھک جاتا ہے تھکے ہوئے تھی ہو میں کوشش کرے سا اور نہیں تو تھوڑا تھکاڑا لا جا سا مجلس میں نہ بھی پڑھ سکے تو تھکن تھوڑی دور ہو جائے گی اگر نگاہ معرفت چشم بصیرت علی والی ہو تو 18 قبیلے کٹھا ہوئے مکہ سارا دشمن ہوئے تلواراں ننگیاں ہوئے کافر تلواراں لے کے کھڑے ہوئے ارد گرد پہرا ہوئے منصوبے دا پتہ ہوئے انہاں قتل کرنا ہے اگر چشم معرفت علی والی ہو
تو تلواراں دی چھاں تلے پیغمبر دے بستر تے حرم خدا اچ علی این سمجھایا دے این آج تائیں ستا ہی کوئی نہ. فرق ضرور ہے کتھائیں سمنا عبادت ہے کتھائیں جاگنا عبادت کتھائیں سمنا عبادت کتھائیں جاگنا عبادت. اج علی دا سمنا ایڈی وڈی عبادت بن گیا ہے ایڈی وڈی عبادت بن گیا ہے جو اللہ فرمائیندا ہے ومن الناس تین سمجھاون واسطے آکھیا ہے بتا کہ وہ تو پاک تے بلند پایا جو ہیں تے انہاں دے تے وس چا میرے وس چ نہ. فرمائیندا ہے ومن الناس انساناں دے وچوں ایک انسان نارا ہری انساناں دے وچوں میں یشری جو اپنے آپ کو بیچ دیتا ہے ابتغاء مرضات اللہ اللہ دی رضا واسطے. مزے دی گل یہ ہے جے اگر قرآن دی آیت نازل نہ ہوندی تو بہت سارے یہ جے سینے جنہ دی میراث ہائی بغض علی اور جنہ دی کلمہ دی سیاہی دا نا ہا بغض علی بہت ساریاں بغض علی دی دوات وچ بڈیاں ہویاں کلمہ اور بہت سارے بغض علی دے اپنے سینے ٹھاٹھا مار دے ہوئے سمندر پالن والے لوگ آکھنا جی وت چاچے دا پتر جو ہاس وت رشتے دار جو ہاس وت قریبی جو ہا وت علی نہ سمیا تا کون سمیا. اللہ نکھوڑا کر چھوڑیا ہے بہت سارے بھوکیاں دیا زبان بند کر چھوڑیاں. فرمایا ابتغاء مرضات اللہ اج علی پیغمبر تے بستر تے پیغمبر دا چاچے دا پتر بن کے نہیں ستا اج علی میری رضا لین واسطے ستا. نارا کیا خیال ہے تھکے تو نہیں بیٹھے. ضیاء الحق نو بھی جدہ شک پہ آنا بھائی ہوں بندے میں تو تھک پہ اس ریفرنڈم کرایا تھوڑا کے خیال ہے لیکن اپائے گل گیا اس بعد پورے 11 سال انہوں نے حکومت کی دی آئی ریفرنڈم کرائیں دے ہو تھوڑا پڑھا ڈھیر سارا پڑھا یہ دو چون ووٹ نال میں ایم این اے نہیں بن سکتا وزارت دور دی گل پٹواری ہی سواری پٹواری بغیر سواری میرا سجن ہی پٹواری جی اللہ سلامت توجہ ہے میری گل سمجھنے بیٹھے ہو یہ گل سمجھاؤنی بس جتھے سمجھ آ گئی اتھے مسائل پڑھ دے سن. اللہ دی ذات نے انساناں دے ذمے لائی ہے رضا جو یا عورت ہو یا مرد اللہ کی رضا طلب کرو مرضی خدا دے مطابق زندگی گزارو مرضی خدا کدوں پتہ چلے خدا کس پہ راضی ہے اور کیڑی چیز تے راضی نہیں ہے کیویں پتہ چلے ارشاد ہوندا ہے فبعث اللہ النبیین مبشرین و منذرین اللہ دی ذات نے اپنے درمیان اور اپنے بندیاں دے درمیان رابطہ قرار دیتا اپنی معصوم مخلوق دا. رابطہ کیا بنایا اپنی معصوم مخلوق دا. اس سارے رولے میرے بارے چ رل گئے سارے رولے میرے بارے چ تھکاوٹ بھی میرے حصے چ ہاں بندیاں دے گھر ونجن دا ٹائم بھی میرے حصے چ چھیکڑ بھی میرے حصے چ سپی کر لے دا صفا مروا دی دوڑ بھی میرے حصے چ بجلی دی آند وائند بھی میرے حصے چ
ਬ੍ਰਾਹਮਣ ਨਹੀਂ ਮੈਂ ਜਲਦੀ ਤੁਹਾਡੀ ਜਾ ਸਲਵਾਤ ਪੜ੍ਹੋ ਮੁਹੰਮਦ ਵਾਲੇ ਮੁਹੰਮਦ ਦੀ ਜਾ ਤਮੀਦ ਮੋਗੇ ਤਮੀਦ ਮੁੱਕ ਗਈ ਮਕਸੂਦ ਹੈ ਜ਼ਾਤੇ ਕਦੀਰ ਦਾ ਬੰਦਿਆਂ ਦੇ ਕੋਲੋਂ ਤਲਬ ਫਰਮਾਇਆ ਇਸੂ ਰਜ਼ਾ ਖੁਦਾ ਤਲਬ ਕਰੋ ਹੱਤਾ ਕਿ ਅਗਰ ਮੈਂ ਥੋੜ੍ਹਾ ਜਿਹਾ ਮੌਜੂ ਵਸੀ ਲੈ ਜਾਵਾਂ ਤਾਂ ਇਹ ਵੀ ਜ਼ਰੂਰੀ ਨਹੀਂ ਹੈ ਕਿ ਜਿਹੜਾ ਕਮਾਵੇ ਉਹਨੂੰ ਰੋਟੀ ਲੱਭਦੀ ਹੈ ਜਿਹੜਾ ਨਾ ਕਮਾਵੇ ਉਹਨੂੰ ਰੋਟੀ ਨਹੀਂ ਲੱਭਦੀ ਨਾ ਬਹੁਤ ਸਾਰੇ ਬੇਕਮਤ ਲੋਕ ਵੀ ਹੁੰਦੇ ਜਿਨ੍ਹਾਂ ਨੂੰ ਰੋਟੀ ਵੱਤ ਵੀ ਲੱਭ ਜਾਂਦੀ ਮੁਮਕਿਨ ਹੈ ਨਾ ਵੀ ਕਮਾਓ ਫਿਰ ਵੀ ਰੋਟੀ ਲੱਭ ਜਾਵੇ ਕੋਈ ਰਹਿਮ ਕਰੇ ਕੋਈ ਉਹਨੂੰ ਮੁਸਤਹਿਕ ਸਮਝ ਕੇ ਦੇ ਦੇ ਕਹਿਣ ਕੋਈ ਜ਼ਕਾਤ ਫੰਡ 'ਚ ਲੱਭ ਜਾਵੇ ਕਹਿਣ ਕੋਈ ਰਿਸ਼ਤੇਦਾਰ ਦੇ ਜਾਵੇ ਰੋਟੀ ਫਿਰ ਵੀ ਲੱਭ ਜਾਵੇ ਲੇਕਿਨ ਰਜ਼ਾ ਖੁਦਾ ਵਾਸਤੇ ਅਮਲੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਅੱਲਾ ਦੀ ਰਜ਼ਾ ਦੇ ਤਾਬੇ ਬਣਾਉਣਾ ਜ਼ਰੂਰੀ ਹੈ ਔਰ ਉਸ ਰਜ਼ਾ ਦਾ ਨਮੂਨਾ ਸਮਝਾਉਣ ਵਾਸਤੇ ਆਏ ਅੰਬਿਆ ਆਪਣੀ ਉਸ ਮਾਸੂਮ ਮਖਲੂਕ ਦਾ ਤੁਹਾਡੀ ਤਵੱਜੋ ਸੀ ਤਾਂ ਮੈਂ ਹੋਰ ਸਫ਼ਰ ਆਸਾਨ ਕਰਦੇ ਸਾਂ ਆਪਣੀ ਮਾਸੂਮ ਮਖਲੂਕ ਨੂੰ ਰਾਬਤਾ ਬਣਾਇਆ ਇਸੂ ਆਪਣੇ ਦਰਮਿਆਨ ਅਤੇ ਆਪਣੇ ਬੰਦਿਆਂ ਦੇ ਦਰਮਿਆਨ ਉਹਨਾਂ ਦਾ ਨਾਂ ਰੱਖਿਆ ਅੰਬੀਆ ਫਵਾ ਸੱਲਾ ਹੁਣ ਨਬੀ ਜੀ ਨਾ ਮੁਬਸ਼ਰੀਨ ਨਾ ਮੁਨਜ਼ਰੀਨ ਅੱਲਾ ਪਾਕ ਨੇ ਅੰਬੀਆ ਭੇਜੇ ਜੋ ਕਿਆ ਥੇ ਮੁਬਸ਼ਰੀਨ ਥੇ ਬਸ਼ਾਰਤ ਦੇਵਣ ਵਾਲੇ ਹਨ ਔਰ ਡਰਾਵਣ ਵਾਲੇ ਹਨ ਉਹਨਾਂ ਆਣ ਕੇ ਦੱਸਿਆ ਕਿ ਅੱਲਾ ਰਾਜ਼ੀ ਕਿਹੜੀ ਗੱਲ 'ਤੇ ਅੱਲਾ ਚਾਹੁੰਦਾ ਕਿ ਅੱਲਾ ਕਿਹੋ ਜਿਹੇ ਬੰਦਿਆਂ ਨੂੰ ਪਸੰਦ ਕਰਦਾ ਹੈ ਇਨ ਅੱਲਾ ਯੁਹਿੱਬੁਲ ਮੁਹਸਿਨੀਨ ਅੱਲਾ ਇਹਸਾਨ ਕਰਨ ਵਾਲੋ ਕੋ ਪਸੰਦ ਕਰਦਾ ਹੈ ਅੱਲਾ ਕਹਿੰਦੇ ਨਾਲ ਮੁਹੱਬਤ ਕਰਦਾ ਹੈ ਇਹਸਾਨ ਕਰਨ ਵਾਲਿਆਂ ਅੱਲਾ ਕਹਿੰਦੇ ਨਾਲ ਮੁਹੱਬਤ ਕਰਦਾ ਹੈ ਇਹਸਾਨ ਕਰਨ ਵਾਲਿਆਂ ਨਾਲ ਇਹਸਾਨ ਕਿਆ ਹੋਤਾ ਹੈ ਇਹਸਾਨ ਇਹਸਾਨ ਕਿਆ ਹੁੰਦਾ ਹੈ ਕਿਸੇ ਦੇ ਉੱਤੇ ਉਹਦੇ ਕੋਲੋਂ ਮੁਆਵਜ਼ੇ ਔਰ ਸਿਲੇ ਦੀ ਤਲਬ ਦੇ ਬਗੈਰ ਕੋਈ ਇਹਸਾਨ ਕਰ ਛੋੜਨਾ ਹਰ ਐਸਾ ਕਾਮ ਕਿ ਜਿਸ ਕੇ ਮੁਕਾਬਲ ਮੇਂ ਇਹ ਕਾਮ ਕਰਨੇ ਵਾਲਾ ਉਸਸੇ ਕਿਸੀ ਕਿਸਮ ਕੀ ਮੁਆਵਜ਼ੇ ਕੀ ਤਵੱਕੋ ਨਾ ਰੱਖਦਾ ਹੋ ਇਸੇ ਅਹਿਸਾਨ ਕਹਿੰਦੇ ਹੈ ਹੁਣ ਹੋ ਗਈਆਂ ਦੋ ਕਿਸਮਾਂ ਉਹਦੇ 'ਤੇ ਅਹਿਸਾਨ ਕਰਨਾ ਜਿਹੜਾ ਚੰਗਾ ਲੱਗਦਾ ਹੋਵੇ ਉਹਦੇ 'ਤੇ ਅਹਿਸਾਨ ਕਰਨਾ ਜਿਹਦੇ ਨਾਲ ਕੋਈ ਤਮਾ ਹੋਵੇ ਉਸ 'ਤੇ ਅਹਿਸਾਨ ਕਰਨਾ ਜਿਹਦੇ ਕੋਲੋਂ ਕੱਲ੍ਹ ਜ਼ਰੂਰਤ ਦਾ ਅਹਿਸਾਸ ਹੋਵੇ ਇਹ ਇੱਕ ਉਸ 'ਤੇ ਅਹਿਸਾਨ ਕਰਨਾ ਜਿਹੜਾ ਚੰਗਾ ਨਾ ਲੱਗਦਾ ਹੋਵੇ ਜਿਹਦੇ ਕੋਲ ਕੋਈ ਤਵੱਕੋ ਵੀ ਨਾ ਹੋਵੇ ਇੱਕ ਉਸ ਤੋਂ ਵੀ ਅਗਲਾ ਕਦਮ ਚੰਗਾ ਵੀ ਨਾ ਲੱਗਦਾ ਹੋਵੇ ਵੱਧ ਉਹਦੇ 'ਤੇ ਅਹਿਸਾਨ ਅਤੇ ਟਾਲੀ ਦੇ ਇਲਾਕੇ ਟਾਲੀ ਰੰਗ ਸ਼ਾਹ ਦੇ ਇਲਾਕੇ ਦੇ ਰਹਿਣ ਵਾਲੇ ਉਹ ਮੇਰੇ ਡਰਾਈਵਰ ਪਿੱਛੋਂ ਲੈ ਪਿਆ ਅਸਾਂ ਕਿਹਾ ਟਾਲੀ ਉਹ ਆਖਿਰ ਕਿਹੜੀ ਟਾਲੀ ਮੈਂ ਆਖਣ ਮੈਂ ਕੀ ਆਖਾਂ ਸੁੱਕੀ ਹੋਈ ਵਾ ਤੋ ਮੈਂ ਪੁੱਛਿਆ ਮੇਰੇ ਆਪਣੇ ਅਜ਼ੀਜ਼ ਮੌਲਾਨਾ ਸ਼ਮਸ਼ੀਰ ਸ਼ਾਹ ਦੇ ਡਰਾਈਵਰ ਤੋਂ ਮੈਂ ਆਖਿਆ ਮੀਆਂ ਸਾਡਾ ਕੋਈ ਟੁੱਕਰ ਰੋਟੀ ਉਸ ਆਖਿਆ ਤੁਹਾਡੀ ਰੋਟੀ ਢਾਲੀ 'ਤੇ ਮੈਂ ਜਾ ਢਾਲੀ 'ਤੇ ਫੱਲੀਆਂ ਨਹੀਂ ਲੱਗੀਆਂ ਸਾਨੂੰ ਟੁੱਕਰ ਕਰਦੇ ਜਾਗਦੇ ਬੈਠੇ ਹੋ ਜਾਗਦੇ ਰਹਿਣਾ ਮੈਂ ਬੜਾ ਨੇੜੇ ਆ ਗਿਆ ਬਾਤ ਸਮਝਾਉਣੀ ਤੋਂ ਇਹ ਥੋੜ੍ਹਾ ਥੋੜ੍ਹਾ ਤੁਹਾਨੂੰ ਇਹਨੇ ਬੇਦਾਰ ਕਰਨ ਵਾਸਤੇ ਨਿੱਕੀਆਂ ਨਿੱਕੀਆਂ ਮਿੱਠੀਆਂ ਮਿੱਠੀਆਂ ਗੱਲਾਂ ਲੱਗ ਰਹੀਆਂ ਅਹਿਸਾਨ ਕਰਨਾ ਉਹਦੇ ਉੱਤੇ ਜਿਹੜਾ ਚੰਗਾ ਹੋਵੇ ਅਤੇ ਚੰਗਾ ਲੱਗਦਾ ਹੋਵੇ ਜਾਂ ਉਹਦਾ ਪਹਿਲੇ ਅਹਿਸਾਨ ਹੋਵੇ ਆਸਾਨ ਹੈ ਅਹਿਸਾਨ ਕਰਨਾ ਉਹਦੇ ਉੱਤੇ ਜਿਹੜਾ ਚੰਗਾ ਨਾ ਲੱਗਦਾ ਹੋਵੇ ਬੜਾ ਮੁਸ਼ਕਿਲ ਹੈ ਅਹਿਸਾਨ ਕਰਨਾ ਉਸ 'ਤੇ ਜਿਹੜਾ ਚੰਗਾ ਵੀ ਨਾ ਲੱਗਦਾ ਹੋਵੇ ਅਤੇ ਉਸ ਬੰਦੇ ਦੇ ਨਾਲ ਕਈ ਚੰਗੀ ਵੀ ਨਾ ਕੀਤੀ ਹੋ ਲੈ ਕੇ ਲੜਿਆ ਹੋਵੇ ਕੋਈ ਮੌਕਾ ਉਸ ਹੱਥੋਂ ਜਾਵਣ ਨਾ ਦਿੱਤਾ ਹੋਵੇ ਇਹੋ ਜਿਹੇ ਬੰਦੇ 'ਤੇ ਅਹਿਸਾਨ ਕਰਨਾ ਭਲਾ ਸੱਚੀ ਦੱਸਿਆ ਸੌਖਾ ਹੈ ਔਖਾ ਹੈ ਸਾਨੂੰ ਤਾਂ ਕੋਈ ਮੰਗ ਵੀ ਦਾਤਰੀ ਨਾ ਦੇਵੇ ਤਾਂ ਹੀ ਅਸਾਂ ਉੱਥੇ ਹੀ ਰਾਹ ਵਿਖਾਉਣ ਵਾਸਤੇ ਤਿਆਰ ਨਹੀਂ ਹੈ
ਸਰ ਕੋਈ ਆਖੇ ਨਾ ਫਿਰਾਣੇ ਬੰਦੇ ਵਾਸਤੇ ਸੰਗਤਾਂ ਸਨ ਦਾਤਰੀ ਨਾਸ ਦਿੱਤੀ ਪਰ ਮਰੇ ਸਿਰ ਨਾ। ਅੰਬਿਆ ਨੇ ਇਹ ਨਮੂਨਾ ਦਿੱਤਾ ਹੈ ਕਿ ਉਹ ਜਿਹੜੇ ਤੁਹਾਨੂੰ ਚੰਗੇ ਹੀ ਨਾ ਲੱਗਦੇ ਹੋਵੇ, ਜਿਹਨਾਂ ਤੁਹਾਡੇ ਨਾਲ ਚੰਗੀ ਵੀ ਨਾ ਕੀਤੀ ਹੋਵੇ, ਅੱਲਾ ਦਾ ਆਸਨ ਇਲਾ ਮਨਸਾ ਇਲੇਕ, ਜਿਹੜਾ ਤੇਰੇ ਨਾਲ ਚੰਗੀ ਨਾ ਕੀਤੀ ਵਧਾਵੇ ਤੂੰ ਉਹਨੂੰ ਲੜ ਛੋ, ਉਸ 'ਤੇ ਅਹਿਸਾਨ ਕਰ ਜਿਹੜਾ ਤੁਹਾਡਾ ਚੰਗੀ ਨਾ ਕੀਤੀ ਵਧਾਓ। ਅੰਬਿਆ ਦੇ ਵਿੱਚ ਕੋਈ ਨਬੀ ਤਲਾਸ਼ ਕਰਕੇ ਲਿਆਵਾਂ ਜਿਹਦੇ ਨਾਲ ਕਹਿੰ ਚੰਗੀ ਨਾ ਕੀਤੀ ਹੋਵੇ, ਅਤੇ ਮੇਰੇ ਉਸ ਨਬੀ ਨੇ ਉਹਨਾਂ ਦੇ ਨਾਲ ਚੰਗੀ ਕੀਤੀ ਹੋਵੇ। ਬੋਲੋ ਭਾਈ, ਤੁਹਾਡੇ ਚੁੱਕਾ ਮੈਂ ਤੈਨੂੰ ਯਾਦ ਹੈ ਕੋਈ ਇਹੋ ਜਿਹਾ ਨਬੀ ਜਿਹਦੇ ਨਾਲ ਕਹਿੰ ਚੰਗੀ ਨਾ ਕੀਤੀ ਹੋਵੇ, ਅਤੇ ਵੱਤ ਉਹਨਾਂ ਨਾਲ ਉਸ ਨਬੀ ਇੰਝ ਚੰਗੀ ਕੀਤੀ ਹੋਵੇ। ਮੌਲਵੀਆਂ ਤੋਂ ਮੈਂ ਨਹੀਂ ਪੁੱਛਿਆ, ਮੈਂ ਇਧਰੀ ਮਖਲੋਕ ਤੋਂ ਪੁੱਛਿਆ ਜਿਹੜੇ ਟੀ ਵੀ ਵੇਖਦੇ ਨੇ, ਅਖਬਾਰ ਪੜ੍ਹਦੇ ਨੇ, MNA ਦਾ ਇਸ਼ਤਿਹਾਰ 8 ਦਫ਼ਾ ਪੜ੍ਹਦੇ ਨੇ, ਅਖਬਾਰ ਦਾ 1-1 70 ਵੇਖ ਕੇ ਪੜ੍ਹਦੇ ਨੇ, ਕਹਾਣੀ ਗੌਰ ਨਾਲ ਸੁਣਦੇ ਨੇ, ਕੁਰਾਨ ਆਖਾਂ ਤਾਂ ਉਹਨਾਂ ਨੂੰ ਢਿੱਡ 'ਚ ਪੀੜ ਹੋ ਪੈਂਦੀ ਹੈ। ਕਿਤਨਾ ਪੜ੍ਹਾਵੇ ਦਾ ਤੁਹਾਡੇ ਘਰ 'ਚ ਕੁਰਾਨ, ਜਿਤਨੇ ਬੰਦੇ ਬੈਠੇ ਹੋ ਮਾਂ ਰਮਜ਼ਾਨ 'ਚ ਕਿਤਨੇ ਖਤਮ ਕੀਤੇ ਆ, ਆਪ ਕਬਰ 'ਤੇ ਪੜ੍ਹਾਵਣ ਵਾਲਾ ਨਾ, ਆਪ ਰਮਜ਼ਾਨ ਮੁਬਾਰਕ ਕਿਤਨੇ ਖਤਮ ਕੀਤੇ ਆ, ਇਹ ਜਿਹੜੀਆਂ ਮਾਈਆਂ ਸਹਿਰੀ 'ਤੇ ਅਫਤਾਰੀ ਦੇ ਫੁਲਕੇ ਪਕਾਈ ਰੱਖੇ ਨੇ, ਅਤੇ ਪਿਛਲੀ ਰਾਤ ਉੱਠ ਕੇ ਸਹਿਰੀਆਂ ਖਵਾਈਆਂ ਨੇ, ਅਤੇ ਦੀਗਰ ਨਾਲ ਚਮਚਾ ਚਾ ਕੇ ਦੇਗੜੀ 'ਤੇ ਸਿਰ ਹੋ ਪੈਂਦੀਆਂ, ਕੁਰਾਨ ਕਿਤਨਾ ਪੜ੍ਹਿਆ ਵੇ। ਹੁਣ ਕੌਣ ਬੋਲੇ ਬੋਲੋ ਉਹ ਚਾਲ ਪਲੇ, ਅਗਲੇ ਦਿਨ ਮੈਂ ਕਿਤੇ ਸੁਣਦਾ ਪਿਆ ਮੈਨੇ ਉਹ ਕੋਈ ਸੀਡੀ ਰਿਕੋਡੀ ਬੋਲੋ ਨੌ ਵਰ ਜ਼ਾਕਿਰ ਪਿਆ ਪੜਦਾ 8ਵੇਂ ਸਿਪਾਰੇ 'ਚ ਪੜ ਸੂਰਾ ਯੂਸੁਫ ਖਲੋਤੀ ਹੈ, ਉਮੀਆਂ ਦੱਸਿਆ 8ਵੇਂ ਸਿਪਾਰੇ 'ਚ ਐਸੇ ਵੀ ਨਹੀਂ, ਚਲੋ 6ਵੇਂ 'ਚ ਸੀ, 18ਵੇਂ 'ਚ, 15ਵੇਂ 'ਚ, ਤੁਹਾਡੀ ਜ਼ਮੀਨ ਕਿਹੜੇ ਕਿਹੜੇ ਕਿਲੇ 'ਚ, ਹੁਣ ਸਿਰ ਚਾਹੇ ਨੇ ਇੱਥੇ ਇਹ ਤਾਂ ਪਤਾ ਹੀ ਨਹੀਂ ਤੁਹਾਡੀ ਜ਼ਮੀਨ ਕਿਹੜੇ ਕਿਹੜੇ ਕਿਲੇ 'ਚ, ਕੁਰਾਨ ਦਾ ਪਤਾ ਕੋਈ ਨਹੀਂ ਜੋ ਕੁਰਾਨ ਦੀ ਕਿਹੜੀ ਸੂਰਤ ਕਿਹੜੇ ਸਿਪਾਰੇ 'ਚ ਪੜ੍ਹਦੇ, ਜੋ ਨਹੀਂ ਕੁਰਾਨ ਪੜ੍ਹਦੇ ਹੀ ਨਹੀਂ ਤੁਸੀਂ, ਤੁਹਾਨੂੰ ਜ਼ਰੂਰਤ ਹਾਂ। ਅੱਲਾ ਦੀ ਜ਼ਾਤ ਨੇ ਅੰਬਿਆ ਭੇਜੇ ਜਿਹੜੇ ਅੰਬਿਆ ਜਾ ਕੇ ਲੋਕਾਂ ਨੂੰ ਦੱਸਣ ਜੋ ਅੱਲਾ ਕਿਹੜੇ ਕਿਰਦਾਰ ਨੂੰ ਪਸੰਦ ਕਰਦਾ ਹੈ, ਅੱਲਾ ਇਹਸਾਨ ਨੂੰ ਪਸੰਦ ਕਰਦਾ ਹੈ, ਇਹਸਾਨ ਉਸ 'ਤੇ ਕਰਨਾ ਚਾਹੀਦਾ, ਇਹਸਾਨ ਹੋਵੇ ਦਿਲ ਮੰਗਦਾ ਹੈ, ਸਾਨੂੰ ਅਸਾਏ ਵਜੋਂ ਵਾ, ਸਾਨੂੰ ਕੋਈ 1 ਗਿਲਾਸ ਪਾਣੀ ਦਾ ਚੱਪੀਵਾਏ, ਆਨੇ ਵੱਧ ਵਜਾ ਉਹਨੂੰ ਮਿਲ ਲਵਾਂ, ਸਲਾਮ ਕਰਵਾਏ, ਕੋਈ ਗਿਫਟ ਦੇ ਦੇਵੇ ਅਸਾਂ ਨੇ ਉਸ ਨਾਲ ਵੱਧ ਉਸ ਨੂੰ ਗਿਫਟ ਦਿਵਾਏ, ਲੇਕਿਨ ਅਗਰ ਕਹੇ ਕੱਢੀਆਂ ਹੋਵੇ ਗਾਲੀ ਅਤੇ ਦਿੱਤੀ ਹੋਵੇ ਧਿੱਕੇ ਅਤੇ ਮਾਰੀਓ ਉਸ ਡਾਂਗ, ਅਤੇ ਵੱਜ ਛੱਲੀ ਹੋਵੇ ਉਹ ਬੈਠੋ ਹੋਵੇ ਕੁਰਸੀ 'ਤੇ, ਅਤੇ ਜੇ ਮਾਰੀ ਹੋਵੇ ਉਹ ਆਇਆ ਖਲੋ ਹੋਵੇ ਅਤੇ ਕੱਪੜੇ ਹੋਵੋ ਸਪਾਟੇ ਹੋਏ, ਅਤੇ ਜੁੱਤੀ ਹੋਵੋ ਉਸ ਖੱਬੜੇ, ਅਤੇ ਹੱਥੋਂ ਕਸ਼ਾ ਮੰਗਣ ਆਇਆ ਖਲੋਤੋ ਹੋਵੇ, ਤੁਹਾਡਾ ਕੀ ਖਿਆਲ ਹੈ ਇਹਦੇ ਨਾਲ ਕੀ ਕਰਨਾ ਚਾਹੀਦਾ ਹੈ? ਪਰ ਅਮਰੇਸ ਮੈਨੂੰ ਵੇਖ ਕੇ ਹੀ ਰਾਜ਼ੀ ਨਹੀਂ, ਬਾਪ ਹਜ਼ਰਤ ਯੂਸੁਫ ਨੂੰ ਭਰਾਵਾਂ ਨਾਲ ਭੇਜਿਆ, ਮਿੱਠੇ ਸ਼ਰਬਤ ਨਾਲ ਦਿੱਤੇ, ਠੰਡਾ ਪਾਣੀ ਦਿੱਤਾ, ਆਲਾ ਖਾਣਾ ਦਿੱਤਾ, ਸ਼ਜਰਤੁਲ ਵਿਦਾ ਤਾਈਂ ਪਹੁੰਚਾਇਆ, ਸ਼ਜਰਤੁਲ ਵਿਦਾ ਦੀਆਂ ਲਗਰਾਂ ਨੱਪ ਕੇ ਉਤਨੇ ਤਾਈਂ ਵੇਧਾ ਰਿਹਾ ਜਿਤਨੇ ਤਾਈਂ ਪੁੱਤਰ ਨਜ਼ਰ ਆਉਂਦਾ ਰਿਹਾ, ਆਦਾ ਰਿਹਾ ਆਪ ਹੀ ਖਵਿਆ ਏ, ਮੇਰੇ ਪੁੱਤਰ ਨੂੰ ਹੀ ਖਵਿਆ ਏ, ਅਤੇ ਨਿਮਾਸ਼ਾਂ ਤੋਂ ਪਹਿਲੋਂ ਹੱਟ ਆਵਿਆ ਏ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਹੈ ਮੇਰੀ ਯੂਸੁਫ ਤੋਂ ਬਗੈਰ ਨਿਭਦੀ, ਜੰਗਲ ਦੇ ਬੂਟਿਆਂ 'ਚੋਂ ਫਿਰਾ ਅੱਗਾਂ ਟੱਪੇ, ਉਸ ਪਾਣੀ ਮੰਗਿਆ ਤਾਂ ਖੜਕਦਾ ਹੋਇਆ ਥੱਪੜ, ਉਸ ਸ਼ਰਬਤ ਮੰਗਿਆ ਤਾਂ ਨਾਲ ਬੇਆ ਤਮਾਚਾ, ਉਸ ਰੋਟੀ ਮੰਗੀ ਤਾਂ ਧਿੱਕੇ, ਵੇ ਉਹਦੇ ਸਾਹਮਣੇ ਮੋਢਿਆਂ 'ਤੇ ਚਏ ਉਹਨੇ, ਅੱਗਾਂ ਧਰੂ ਕੇ ਟੁਰੇ ਉਹਨੇ,
ਬੇਲਾਖਰ ਖੂਹ ਵਿੱਚ ਸਟੇ ਉਹਨੇ, ਚੋਲਾ ਹੀ ਲਾ ਲਏ ਉਹਨੇ। ਇੱਕ ਗੱਲ ਦੱਸਿਆ ਹੈ, ਜੇ ਤੁਹਾਡਾ ਭਰਾ ਚੰਗੇ ਕੱਪੜੇ ਪਾਈ ਵਧ ਹੋਵੇ ਤਾਂ ਖੁਸ਼ ਹੁੰਦੇ ਹੋ। ਸੱਚੀ ਸੱਚੀ ਦੱਸਿਆ, ਬਹੁਤ ਘੱਟ ਭਰਾ ਜਿਹੜੇ ਭਰਾ ਦੇ ਚੰਗੇ ਕੱਪੜੇ ਵਿੱਚ। ਅੱਲਾ ਤੁਹਾਨੂੰ ਆਬਾਦ ਰੱਖੇ। ਚੋਲਾ ਹੀ ਲਾ ਲਏ ਉਹਨੇ, ਖੂਹ ਵਿੱਚ ਸੱਟ ਛੁੜੇ ਉਹਨੇ। ਯੂਸਫ ਨੂੰ ਭਰਾਵਾਂ ਜ਼ਮੀਨ ਦੀ ਤਾਹ ਤੱਕ ਪਹੁੰਚਾਇਆ, ਅੱਲਾ ਯੂਸਫ ਨੂੰ ਮਿਸਰ ਦਿੱਤਾ। ਬਸ ਮੈਂ ਕੋਸ਼ਿਸ਼ ਪਿਆ ਕਰਦਾ ਤਾਂ ਜਲਦੀ ਛੁੱਟੀ ਲੈ। ਤਵੱਜੋ ਰਹੇ ਹੁਣ ਮੈਂ ਦੱਸਿਆ ਪਿਆ ਇਸ ਤੋਂ ਅੱਗੇ, ਅਗਰ ਇੰਤਜ਼ਾਮੀਆਂ ਜ਼ਰ ਵੇਖ ਸੋ ਮੇਰੀ ਮਜਲਿਸ ਦੀ ਸਮਝ ਨਾ ਸਕ, ਹੁਣ ਮੇਰੇ ਹਲ ਵੇਖ, ਤਵੱਜੋ ਮੇਰੀ ਤਰਫ ਕਰ, ਮੈਂ ਨੇੜੇ ਆ ਗਿਆ। ਹਾਂ, 30 ਸਾਲ ਜਾਂ 25-28 ਸਾਲ ਗੁਜ਼ਰ ਗਏ, ਪਿਓ ਰੋਂਦਾ ਰਿਹਾ ਅਤੇ ਭਰਾ ਪਿਓ ਨੂੰ ਤਸੱਲੀ ਨਾ ਦਿੰਦੇ, ਉਲਟਾ ਧਿਆਨ ਬਾਬੇ ਨੂੰ ਤਾਂ ਬੇਅਕਾਮ ਹੀ ਕੋਈ ਨਹੀਂ। ਤੱਲਾ ਹੈ ਤਫਤਾ ਉਹ ਤਸ ਕਰੋ ਯੂਸਫ, ਪਿਓ ਨੂੰ ਆ ਧਿਆਨ ਹੁਣ ਹੋ ਪੱਕ ਗਿਆ ਹੈ, ਤੂੰ ਯੂਸਫ ਕਰੇਂਦਾ ਕਰੇਂਦਾ ਮਰ ਵੈਸੇ, ਤਾਂ ਇਹ ਗੱਲ ਛੋੜਨੀ। ਅੰਬਿਆ ਦੀ ਸੀਰਤ ਦਾ ਨਮੂਨਾ ਸਮਝਾਉਣਾ ਚਾਹੁੰਦਾ। ਕਾਹਤ ਪੈ ਗਿਆ, ਕਣਕ ਮੁੱਕ ਗਈ, ਮਿਸਰ ਵਾਲਿਆਂ ਦੀ ਮੁੱਕ ਗਈ, ਅਵਾਟ ਗਵਾਟ ਵਾਲਿਆਂ ਦੀ ਮੁੱਕ ਗਈ, ਅਤੇ ਕਣਕ ਯੂਸਫ ਦੇ ਭਰਾਵਾਂ ਦੀ ਵੀ। ਸਾਡੇ ਕੋਲੋਂ ਹੀ ਭਰਾਵਾਂ ਦੀ ਮੁੱਕਦੀ ਹੈ, ਸਾਡੇ ਕੋਲੋਂ ਭਰਾਵਾਂ ਦੀ ਕਣਕ ਕਦਾਂ? ਸਿਆਲੇ ਮੁੱਕਦੀ ਹੈ ਨਾ, ਬਸ ਇੰਨੀ ਆਉਂਦਾ ਵੀ ਕਹੇ ਭਰਾ ਦੀ ਮੁੱਕ ਵੈਂਦੀ ਹੈ ਅਤੇ ਕਹੇ ਭਰਾ ਦੇ ਕੋਲ ਵਜਾ, ਜਾਂ ਸਾਰਿਆਂ ਦੀ ਇਕੱਠੀ ਮੁੱਕ ਵੈਂਦੀ ਨੇ, ਇਹਨੇ ਹੁੰਦਾ ਨਾ ਕਿਨਾ ਆਉਂਦੀ ਮੁੱਕ ਵੈਂਦੀ ਹੈ ਅਤੇ ਕਿਨਾ ਆਉਂਦੀ ਹੁੰਦੀ ਹੈ, ਅਤੇ ਜਿਹਦੇ ਕੋਲ ਹੋਵੇ ਉਹਦੇ ਕੋਲ ਭਰਾ ਮੰਗਣ ਆ ਨਿਕਲੇ ਮੁੜ ਦਿੰਦੇ ਹੋ। ਜੇ ਅਗਰ ਪਟਵਾਰੀ ਦਾ ਗੱਟੂ ਆ ਨਿਕਲੇ ਤਾਂ ਅਤੇ ਜੋ ਫਿਰਾ ਗੱਟੂ ਖਾਲੀ ਚਾਹੀਦਾ ਹੋਵੇ ਤਾਂ ਢੇਰ ਬੰਦੇ ਬਾ ਨਾ ਕਰੇਂਦੇ ਨੇ, ਜੋ ਫਿਰਾ ਨੂੰ ਕਣਕ ਜਾਂ ਆਟਾ ਦਿਵਾਂ ਏ ਤਾਂ ਸਾਡਾ ਘਰੋਂ ਗੁਜ਼ਾਰਾ ਨਹੀਂ ਆਉਂਦਾ, ਵੱਤ ਸਮਾਣੀਆਂ ਨਹੀਂ ਸੇ ਵਸਦੀਆਂ। ਇਹੋ ਇੱਕੋ ਕੰਮ ਭਰਾ ਲਾ ਸਵਾਣੀ ਤੂੰ ਲੁਕਵਾਨੇ ਕਰੇਂਦਾ, ਜਿਹੜੇ ਬਏ ਪਾੜੇ ਲਾਈ ਵਧਾਏ ਉਹ ਕਿਤਨੀਆਂ ਲੁਕਵੀਆਂ ਸੰਗਤਾਂ ਹੀ ਤਾਂ ਸਵਾਣੀਆਂ ਤੂੰ ਬਣਾਈ ਵਧੇ ਹੋ ਜਾਂ ਨਹੀਂ ਬਣਾਈ ਵਧੇ, ਹੋਰ ਕਿਤਨੇ ਕੰਮ ਸਵਾਣੀਆਂ ਤੂੰ ਲੁੱਕ ਕੇ ਕਰ ਲੈਂਦੇ ਹੋ ਜਿਹੜੇ ਗੁਨਾਹ ਲਈ ਹੋਸੇ, ਤੂੰ ਗੁਨਾਹ ਵਾਲੇ ਬੀਵੀ ਤੂੰ ਲੁੱਕ ਕੇ ਨਾ ਕੀਤੇ ਕਰ, ਭਰਾ ਵਾਲਾ ਬੀਵੀ ਤੂੰ ਲੁੱਕ ਕੇ ਕਰ ਛੋੜਿਆ ਕਰ, ਮੈਂ ਜਾਣਾ ਤੇ ਗੁਨਾਹ ਕਰ। ਹਾਂ, ਕੋਈ ਡਰ, ਬਸ ਬਈ ਥੋੜ੍ਹੇ ਜਿਹੇ ਮੇਰੇ ਨਾਲ ਆਓ। ਯੂਸਫ ਦੇ ਭਰਾਵਾਂ ਸੁਣਿਆ, ਕੋਈ ਬਾਦਸ਼ਾਹ ਹੈ ਮਿਸਰ ਦਾ, ਕਣਕ ਦਿੰਦਾ, ਬੜੀ ਸੋਹਣੀ ਕਣਕ ਦਿੰਦਾ, ਲੇਕਿਨ ਦਿੰਦਾ ਪੈਸਿਆਂ ਨਾਲ। ਦਾ ਉੱਠ ਤਿਆਰ ਹੋਏ ਕਿਨਾਨ ਦੇ ਵਿੱਚੋਂ, ਯੂਸਫ ਦੇ ਭਰਾਵਾਂ ਦੇ ਸਮਾਨ ਬੰਦੇ ਵਧਿਆ, ਕੋਈ ਥੋੜ੍ਹੀਆਂ ਜਿਹੀਆਂ ਖੱਲਾਂ, ਕੁਝ ਪਸ਼ਮ, ਕੋਈ ਥੋੜ੍ਹੇ ਜਿਹੇ ਦਿਰਹਮ, ਇਹਨਾਂ ਜਮ੍ਹਾਂ ਕੀਤੇ ਅਤੇ ਜਮ੍ਹਾਂ ਕਰਕੇ ਤੁਰਨ ਲੱਗੇ। ਅੱਲਾ ਦੀ ਜ਼ਾਤ ਨੇ ਕੋਈ ਭੈਣਾਂ ਦੇ ਦਿਲ ਅਜੀਬ ਬਣਾਏ, ਭੈਣਾਂ ਫੇਰਾਵਾਂ ਦੇ, ਬਸ ਮੈਂ ਮੁਕਾਈ ਖਲਾਂ, ਮੇਰੇ ਨਾਲ ਤੋਂ ਮੁਕਾਣਾ ਹੋਈ ਸੀ, ਮੈਂ ਮੈਂਬਰ ਛੋੜ ਦੇ ਸਾਂ। ਭੈਣਾਂ ਫੇਰਾਵਾਂ ਦੇ ਹਰ ਔਖੇ ਵੇਲੇ 'ਤੇ ਨਜ਼ਰ ਰੱਖਦੀਆਂ, ਵਫਾਦਾਰ ਭੈਣਾਂ। ਬਲਕਿ ਮੈਂ ਆਦਾ ਪਿਆ, ਬਾਜ਼ ਔਕਾਤ ਫੇਰਾਵਾਂ ਨੂੰ ਐਡੀ ਪਰਵਾਹ ਨਹੀਂ ਆਉਂਦੀ, ਭਰਾ ਔਖੀਆਂ ਭੈਣਾਂ ਵੇਖ ਲੈਂਦੇ ਨੇ, ਲੇਕਿਨ ਭੈਣਾਂ ਔਖੇ ਭਰਾ ਨਹੀਂ ਵੇਖ ਸਕਦੀ। ਇਹਨਾਂ ਤਿਆਰੀ ਕੀਤੀ, ਅੱਲਾ ਇੱਕ ਭੈਣ ਦਿੱਤੀਆਂ ਨੇ, ਬਸ ਮੇਰੀ ਤਰਫ ਦੇਖੋ, ਨਿਜ਼ਾਮ ਇਨਸ਼ਾਅੱਲਾ ਠੀਕ ਹੋ ਜਾਏਗਾ। ਅੱਲਾ ਦੀ ਜ਼ਾਤ ਨੇ
ਇੱਕ ਭੈਣ ਦਿੱਤੀਆਂ ਨੇ, ਇੱਕ ਭੈਣਾਂ ਨੇ ਜਿਹੜੀ ਯੂਸਫ ਦੀ ਸੱਕੀ ਭੈਣ ਆਈ, ਇਹਨਾਂ ਦੀ ਬਈ ਮਾਂ ਚੁਆਈ। ਭੈਣ ਹੀ ਬੜੇ ਗੌਰ ਨਾਲ ਵੇਖੀ ਰਹੀ ਜੋ ਫਿਰਾ ਤਿਆਰ ਪਏ ਹੁੰਦੇ, ਸਮਾਨ ਬਜਦਾ ਡਿੱਠੁਸ, ਉੱਠ ਤਿਆਰ ਹੁੰਦੇ ਡਿੱਠੁਸ, ਗੌਰ ਨਾਲ ਵੇਖੀ ਰਹੀ। ਜਦੋਂ ਫਿਰਾ ਟੁਰਨ ਲੱਗੇ ਉਸ ਨਾਲ, ਵੱਡੇ ਫਿਰਾ ਨੂੰ ਬੁਲਾਇਆ ਉਸ, ਆਦੀਏ ਕਿਤੇ ਬਹਿੰਦੇ ਪਿਓ, ਮਿਸਰ ਕਿਉਂ ਕਣਕ ਲੈਣ, ਆਦੀਏ ਮੇਰੇ ਨਾਲ ਆ। ਫਿਰਾ ਨਾਲ ਆਇਆ, ਇੱਕ ਹੁਜਰੇ ਦੇ ਵਿੱਚ ਭੈਣ ਆ ਖੜੀ, ਔਰ ਭੈਣ ਹੁਣ ਮਿਹਰਬਾਨੀ ਕਰੇ ਸੋ ਇਹਦੇ ਜੋ ਕੁਛ ਹੁੰਦਾ ਰਹੇ, ਸਪੀਕਰ ਜਾਏ ਆਏ ਬਿਜਲੀ ਜੋ ਹੋ, ਹੁਣ ਮਿਹਰਬਾਨੀ ਕਰ ਸੋ ਮੇਰੇ ਨਾਲ ਰਸੋ। ਭੈਣ ਇੱਕ ਹੁਜਰੇ 'ਚ ਆ ਖਲੀ, ਭੈਣ ਵੇਖ ਸੋ ਮੇਰੇ ਪਾਸੇ, ਭੈਣ ਫਿਰਾ ਦੇ ਸਾਹਮਣੇ ਆਪਣੇ ਹੱਥਾਂ ਨਾਲ ਆਪਣੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਈਆਂ, ਅਤੇ ਵਾਲੀਆਂ ਇੱਕ ਥੈਲੀ 'ਚ ਪਾ ਕੇ ਉਹਦਾ ਤਸਮਾ ਬੰਦ ਕੀਤਾ, ਫਿਰਾ ਨੂੰ ਦਿੱਤਾ, ਆਖਿਆ ਇਹ ਕਮਰ ਨਾਲ ਬੰਨ ਲਏ। ਬਾਜ਼ ਔਕਾਤ ਕਸ਼ਾ ਲੋੜ ਆਵੇ ਪਰਦੇਸ ਵਿੱਚ ਤਾਂ ਪਰੇਸ਼ਾਨੀ ਆਉਂਦੀ ਹੈ, ਜੇ ਕਣਕ ਲੱਭ ਪਵਨੇ ਤਫਾ ਵਿਆਹ, ਜੇ ਲੋੜ ਆਵਨੇ ਇਹ ਮੇਰੀਆਂ ਵਾਲੀਆਂ 'ਚ ਦਿਵਿਆ ਹੈ, ਅਤੇ ਮਿਹਰਬਾਨੀ ਕਰਿਆ ਹੈ ਬਾਦਸ਼ਾਹ ਨੂੰ ਦਿਵਿਆ ਹੈ, ਭਰੇ ਮਜਮੇ 'ਚ ਨਾ ਦਿਵਿਆ ਹੈ, ਅਲੈਦਾ ਦਿਵਿਆ ਹੈ। ਇਹ ਲਫ਼ਜ਼ ਮੇਰੇ ਨਾਲ ਨਾ ਲਿਆ ਸੀ, ਅਲੈਦਾ ਦਿਵਿਆ ਹੈ। ਅਤੇ ਬਾਦਸ਼ਾਹ ਨੂੰ ਆਖਿਆ ਹੈ, ਬਾਦਸ਼ਾਹ ਇਹ ਆਮ ਵਾਲੀਆਂ ਨਹੀਂ, ਇਹ ਨਬੀ ਦੀ ਧੀ ਦੀਆਂ। ਬਸ ਬਾਈ ਮਾਹੌਲ ਹੀ ਹੋ ਜਾ, ਲੰਬੀ ਮਜਲਿਸ ਨਾ ਪੜ ਸਕਦਾ। ਬਾਦਸ਼ਾਹ ਇਹ ਆਮ ਵਾਲੀਆਂ ਨਹੀਂ, ਨਬੀ ਦੀ ਧੀ ਦੀਆਂ। ਬਿਰਾ ਕਮਰ ਨਾਲ ਬੰਨ ਲਈਆਂ, ਸਫ਼ਰ ਸ਼ੁਰੂ ਹੋ ਗਿਆ। 10 ਦਿਨ ਦੇ ਸਫ਼ਰ ਤੋਂ ਬਾਅਦ ਸਫ਼ਰ ਦੀ ਧੂੜ, ਸਫ਼ਰ ਦੀ ਥਕਣ, ਹਜ਼ਰਤ ਯੂਸਫ ਨੇ ਇੱਕ ਉੱਚਾ ਤਖ਼ਤ ਬਣਾਇਆ ਹੋਇਆ ਉਸ ਹਾਲ 'ਚ ਜਿੱਥੇ ਕਣਕ ਵੰਡੇਂਦਾ, ਉੱਥੇ ਬਹਿ ਕੇ ਨਿਗਰਾਨੀ ਕਰਦੇ ਹਨ। ਮਹਿਮਾਨ ਜਦੋਂ ਆਵੇ ਨਾ, ਯੂਸਫ ਪਹਿਲੇ ਵੇਖਾ, ਬਹਿ ਬੰਦੇ ਬਾਅਦ 'ਚ ਵੇਖਦੇ ਹਨ। ਯੂਸਫ ਤੇ ਦਾ ਫਿਰਾ ਥੱਕੇ ਹੋਏ, ਉੱਠਾਂ ਦੀਆਂ ਮਹਾਰਾਂ ਨੱਪ ਕੇ ਅੰਦਰ ਵੜੇ, ਅਤੇ ਅੱਲਾ ਦੇ ਨਬੀ ਦੀ ਨਜ਼ਰ ਪਈ। ਜੇ ਕੁਰਾਨ ਨਾ ਆਖਿਆ ਤਾਂ ਮੁਮਕਿਨ ਹੈ ਬਾਤ ਵਾਜ਼ੇ ਨਾ ਹੋਇਆ, ਬੰਦੇ ਆਖਿਆ ਨਾ ਪਤਾ ਨਹੀਂ ਸਿਨਾਤੁਸ ਜਾਂ ਨਾ ਸਿਨਾਤੁਸ, ਭਲਾ ਕਰ ਛੋੜਿਓ ਉਸ ਜਾਣਦਾ ਜੋ ਨਾ, ਅਣਵਾਕਿਫ ਜੋ ਹੈ, ਮੁਸਾਫਿਰ ਜੋ ਹੈ। ਕੁਰਾਨ ਦਾ ਜਾ ਇਖਵਤੁ ਯੂਸਫ ਫਅਰਫਹੁਮ ਵਹੁਮ ਲਹੂ ਮੁਨਕਿਰੂਨ। ਯੂਸਫ ਦੇ ਫਿਰਾ ਏ ਅੱਲਾ ਦੇ ਨਬੀ ਪਹਿਚਾਣ ਲਏ, ਉਹਨਾਂ ਯੂਸਫ ਨੂੰ ਪਹਿਚਾਣਿਆ। ਨਿਜ਼ਾਮ ਇੰਨੀਆ ਜਿਹੜੇ ਗੰਦਮ ਲਵਣ ਆਵੇ ਨਾ, ਉਹਨਾਂ ਨੂੰ ਆਰਡਰ ਆ, ਪਹਿਲੇ ਮੁਨਸ਼ੀ ਕੋਲ ਵੰਨੋ, ਮਤ ਮੁਨਸ਼ੀ ਕੋਲ ਲਿਖਾਇਓ, ਮੁਨਸ਼ੀ ਨੂੰ ਆਰਡਰ ਆ, ਆਉਣ ਵਾਲਿਆਂ ਦਾ ਨਾਂ ਲਿਖਣਾ ਹੈ, ਉਹਨਾਂ ਦਾ ਪਤਾ ਲਿਖਣਾ ਹੈ, ਉਹਨਾਂ ਦੀ ਵਲਦੀਅਤ ਲਿਖਣੀ ਹੈ, ਉਹਨਾਂ ਦਾ ਪਤਾ ਲਿਖਣਾ ਹੈ, ਉਹਨਾਂ ਦਾ ਮਾਲ ਲਿਖਣਾ ਹੈ। ਵਤ ਉਹਦੇ ਬਰਾਬਰ ਉਹ ਮਨਜ਼ੂਰੀ ਲੈਣੀ ਹੈ ਯੂਸਫ ਤੋਂ, ਵਤ ਅੱਗਾਂ ਚਾਹੇ ਵਜ਼ਨ ਕਰਨ ਵਾਲਿਆਂ ਕੋਲੋਂ ਉਹਦੇ ਮੁਤਾਬਿਕ ਉਹਨਾਂ ਨੂੰ ਗੰਦਮ ਦੇ ਦਿੱਤੀ ਜਾਏ। ਇੱਥੋਂ ਤਾਈਂ ਸਮਝ ਆਈ ਨੇ, ਤਿਆਰੀ ਕਰੋ। ਹੁਣ ਅਗਲੀ ਮੇਰੀ ਜਿਤਨੀ ਗੁਫ਼ਤਗੂ ਹੈ ਨਾ, ਉਸ ਵਿੱਚ ਨਸੀਹਤ ਵੀ ਹੈ, ਉਹਦੇ ਵਿੱਚ ਮਸਾਇਲ। ਯੂਸਫ ਦੇ ਫਿਰਾ ਮੁਨਸ਼ੀ ਕੋਲੋਂ ਆਖਲੇ, ਮੁਨਸ਼ੀ ਪੁੱਛਿਆ ਕਿੱਥੋਂ ਆਏ ਹੋ, ਦੱਸਿਆ ਕਿਨਾਨ। ਮੁਨਸ਼ੀ ਲਿਖਿਆ ਮਿਨ ਕਿਨਾਨ, ਵੱਡਾ ਤੇਰਾ ਨਾਂ, ਉਸ ਆਖਿਆ ਯਹੂਦਾ, ਤੇਰੇ ਪਿਓ ਦਾ ਨਾਂ, ਉਸ ਆਖਿਆ ਬਿਨ ਯਾਕੂਬ, ਦੂਸਰਾ ਲਾਵੀ ਤੇਰਾ ਨਾਂ ਲਾਵੀ, ਪਿਓ ਦਾ ਨਾਂ ਯਾਕੂਬ। ਹੁਣ ਅੱਗਾਂ ਪੁੱਛੇ ਨਹੀਂ ਸਾਡੇ ਨਾਂ ਲਿਖਦਾ, ਅੱਗੇ ਲਿਖਦਾ ਅਬਨਾ ਯਾਕੂਬ, ਲਿਖਦਾ ਆ ਮੁਨਸ਼ੀ ਦਾ ਫਿਰਾਵਾਂ ਦੇ ਨਾਂ ਪੂਰੇ ਹੋ ਗਏ, ਪਿਓ ਦਾ ਨਾਂ ਦਾਵਾਰੀ ਲਿਖੀ ਗਿਆ। ਹੁਣ ਪੁੱਛਿਆ ਮੁਨਸ਼ੀ ਕਿਨਾਨ ਦੇ ਕਿਹੜੀ ਜਾ, ਦੱਸਿਓ ਨੇ ਫੁਲਾਂ ਜਗ੍ਹਾ। ਮੁਨਸ਼ੀ ਪੁੱਛਿਆ ਮਾਲ ਸਾਮਾਨ, ਉਹਨਾਂ ਆਖਿਆ ਕੁਝ ਖੱਲਾਂ, ਕੁਝ ਪਸ਼ਮ, ਕੁਝ ਦਿਰਹਮ,
منشی مثل ایک پاسے رکھی اس آخیا اس مقدار اتنی گندم نہیں لبھدی لوگ سونا پہ دین دین لوگ مال پہ دین دین لوگ جائیداد پہ دین دین یہودا گاں ودھیا اس آخیا منشی سانو مایوس نہ کریں سانو کنک ضرور دے اسا جدا ٹرے آئے ساڈے پردادار ساڈے بچے دروازے تے ساڈا راوے دیکھ لیا ان گندم نہ ملی یا ساڈا کوئی بچہ مر وئی سی یا ساڈا کوئی پردے دار مر وئی سی اکسا یہودا تواڈے گھر گندم کائی نہیں پانی تا آوے کربلا امول بنین دلال ٹرے آئے سارے بچے خالی جام چاہ کے دروازے تے آ گئے آئے بچیاں تے مستورات غازی درا کھلے اللہ بھلک اللہ بھلک منشی آخیا گندم کوئی یہودی آخیا بادشاہ تک میری مثل پہنچا بادشاہ میں کڑک دے تو بھاوے نہ دے کوئی بات منشی فائل لے کے حضرت یوسف دے پیش ہویا نال دا بھرا یوسف دے انتظار اچ باہر کھڑے ہو گئے منشی دے جدہ میں او فائل تے او مثل این بادشاہ دے سامنے رکھی نا تے نظر پیس آز کی نا آن تے وقت نظر پیس پیو دے نا تے این روندے ہیں روندے ہیں میں اکسا یوسف نہ رو تے نا ویکھیا اے تے کٹھا ہویا پیو تے نہیں ویکھیا تے نا ویکھیا اے تے پیو دی لاش دھپ تے تے نہیں ویکھی تو نا ویکھ رو پے میرے نال کربلا سجاد بابے دی لاش دے سرانے کھڑا اے پتھرا تے تلواراں دا ڈھیر سجاد روندا کیوں اے ادا پھپھی اما ڈٹھائی کوئی پتر نہیں دے پیو دی لاش انج پئی ہوئے دفناون دی اجازت اللہ بھلک عجیب جی گل پوچھیس ہن تسی مرد بے شک نہ رویا میں اگلا جملہ اپنیاں بیبیاں باجیاں واسطے پیا تھا پہلا پہلا سوال کیتا یوسف منشی اے جڑے دا بندے آئے انہاں دا لباس کیو جی ہے منشی آکھے بادشاہ پرانا وی ہے تے مہلا وی بہو ہے سفر دی دھوڑے کرسی چھٹ گئی سادا میرے بھراواں نو سونا لباس پوایو میں اکسا یوسف انی تا بھرا تیرے کولو مہلا لباس برداشت نہیں ہے تو شام ہوئے سیدہ تو معافی نہ فرمایا انہیں لے جاؤ دس کرسیاں بچھاؤ دس کرسیاں بچھاؤ میرے نال ملاقات کراؤ دس کرسیاں بچھ گئیں پرانے زمانے لوگ سفر تلواراں نال رکھ دے ہیں یوسف دے دا بھرا تلواراں حمائل کی تھی بیٹھے ہیں اللہ دا نبی کرسی تیا بیٹھا فرمایا ہاں جوانو کتنے بھرا انہیں آخیا بادشاہ بارہ ودے تو دا ہو ہاں بادشاہ ایک بھرا سے یوسف انہوں بھیڑیا کھا گیا ایک وہ چھوٹا بھرا ہے جڑا بھرا دیا شکل دینا ہے ساڈا پیو ایک لاسا وہ کو نہیں وستا انہوں چھٹی نہیں دینا جاگی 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 نہیں سو باقی دا تیرے دربار چائے بیٹھے آئے فرمایا اپنے اپنے نا دسو بلیندیا یہودا لاوی سندا ہے اللہ دا نبی فرمایا جوانو کئی بھائی نے یوسف دے بھراواں ایک بے دے پاسے ڈٹھایا تے نہ ہاں بادشاہ
اللہ سانو ایک بہن دیتی ہے جیڑی وڈی پر جگر سنبھال اللہ سانو ایک بہن دیتی ہے جیڑی وڈی پر دادار ہے فرمائیدا رج نہ ہویا اے تہاڈی بہن دا نا کے نا دا نا اے داد دا بھرا اٹھن تلوار آدن کڑک دے نہ دے بھرے دربار چ ساڈی بھین دا نا نہ لوے میں اکسا سجا تیری اپنی قسمت کہل یزید آتا ہاز ہی زینب ہاز ہی ام کلثوم آفرین آفرین میں تو جاتا تھکے بیٹھے ہو میرا خیال ہے تھکے بیٹھے ہو اللہ بھلا آباد فرمایا اچھا میں تو اڑی بھین دا نام نہ لئی سا جاؤ شاہی مہمان خانے دے مہمان سونا لباس ترائے دن آسائش آرام خوشبواں بھیراواں نوں لوا کے تیسرے دن میرے کو لے آؤ نہیں دسیا میرے بھرا ہے فرمایا میرے اچھے مہمان اللہ دے نبی دے پتر ہیں یعقوب دے پتر ہیں لباس بدل گئے سونے لباس مل گئے یاد رکھیے کون ہیں جنہیں یوسف نال چنگی نہیں کیتی انبیاء دیاں زندگیاں سبق ہوندیاں جڑا چنگی نہ کرے وہ چنگی کریوے تو نبیاں دا طریقہ کار ہے بس جملے دعا کرنا تو ممبر چھوڑ دے منا وعدہ پیا کرنا ساریاں ماما بھنا نال بھی تواڈے نال جی یاد رکھیو تو رات میں بستر تے وی روسو وعدہ ہویا ہر وہ آخ روسی جڑی نوں سمجھ آ گئی وعدہ پہ تیسرے دن ود پیش ہو گئے منشی نو کہ سن کنک دے منشی آخیا تاری کنک دی منظوری جڑا سامان لئی ودیو اس داں اٹھان دا سامان کنک نہیں لبدی بس یہودا گاں ودیا مینوں بادشاہ دے کول ٹائم لے دے یوسف دے سامنے آکھ لے دے بادشاہ اسا کنان تو آئے سانو تیرا منشی گندم نہیں دیندا فرمایا قیمت دیتی نے یہودی آخیا ساڈے کولوں قیمت جڑا سامان آسا دیتا ہے منشی دے پورا نہیں ہے فرمایا میں عادل بادشاہ میں کسے دا حصہ تانوں نہیں دے سکدا گندم جو اگر سامان کوئی نہیں گندم کیویں دیواں یہودے سر جھکائے اد بادشاہ اللہ تین بڑا مقام عطا کیتا ہے تھوڑا جی اپنے تخت لیا کہیں کلے کمرے چ مینو لے جا میں تیرے نال گل کرنی جڑے میری امانت لئی بیٹھے ہو مینو کہیں کلے کمرے چ لے جا میں تیرے نال گل کرنی ہے حضرت یوسف سیڑھیاں لتھے نے کلے کمرے چ آکھ لے یہودا کمر بند کھولے ہے وچوں تھیلی کڈیے جیڑی اچ بھین دی والی آئیں اللہ دے نبی دے سامنے تسمہ کھولے آئے آدھائے اللہ دا نبی جیڑی بھین دی والی لے لے سانو گندم دے تے ناراض نہ ہوئے عام والی نہیں ہے اے نبی دی دھی دی والی میں یہ پڑھے آئے جدا بھین دی والی تے نگاہ پیس پاویں جیڑا ہی مطالعہ اتنی غریب ہو گئی ہے تیری والی بادشاہ دے کولو وک دیا ایڈی غریب ہو گئی ہے تیری والیاں بادشاہ کولو وک دیا ودیاں ہن ویکھے میرے پاس والیاں والا تسمہ بند کیتا ہے یہودے نو واپس کیتیاں فرمایا گندم اپنے حساب چ دینا اے والیاں لئی وے بھین واکھے بادشاہ پیا دئی اللہ نصیب کرے انہاں نو پات ہٹا مینوں دعا کرے میں دونا تاریخ رخ بدلے آئے سجاد تے سنجیر لتھے نا آبیدیاں بیڑیاں لتھیاں نا سجاد نو کہے تو رہائی ملی ہے کربلا سجاد نو بھین دے دو در لتھن کہلے چھمدا ودا کھیت لیندا ادا پپی اما میں در کینو پواوا میں در تلے آیا میری در پاون علی
ਸਾਹਾ ਮੁਹੰਮਦ ਵਾਲ ਮੁਹੰਮਦ ਆਪਣੇ ਇੱਜ਼ਤ ਜਲਾਲ ਦਾ ਵਾਸਤਾ ਮਜਲਿਸ ਨੂੰ ਕਬੂਲੋ ਮਨਜ਼ੂਰ ਸਾਡੇ ਸਗੀਰੇ ਕਬੀਰੇ ਗੁਨਾਹ ਮਾਫ ਜਨਾਬ ਇਸਮਤੁੱਲਾ ਜਾਫਰੀ ਸਾਹਿਬ ਦੇ ਵਾਲਦੈਨ ਭਾਈ ਭੈਣਾਂ ਖੈਰ ਖੂਬੀ ਨਸੀਬ ਫਰਮਾ ਇਸਮਤੁੱਲਾ ਨੂੰ ਕਾਮਯਾਬੀ ਨਸੀਬ ਕਿਤਨੇ ਦਰਬਾਰਾ ਚ ਖੜੀ ਰਹੀ ਹੈ ਆਦੀ ਆਈ ਮੈਨੂੰ ਚਾਦਰ ਦਿਓ ਮੇਰੀ ਮਾਂ ਜ਼ਹਰਾ ਮੇਰਾ ਬਾਬਾ ਅਲੀ ਮਨਜ਼ੂਰ ਫਰਮਾ ਸਾਡੇ ਸਗੀਰੇ ਫਰਮਾ ਸਾਨੂੰ ਨੇਕੀ ਦੀ ਤੋਫੀਕ ਮਜਲਿਸ ਨੂੰ ਕਬੂਲੋ ਮਨਜ਼ੂਰ ਫਰਮਾ ਆਵਾਯਾਨ ਦੇ ਸਾਰੇ ਮਸਾਇਲ ਕਬੂਲੋ ਮਨਜ਼ੂਰ ਫਰਮਾ ਇਮਾਮ ਜ਼ਮਾਨਾ ਦਾ ਜਲਸਾ ਹੋਰ ਫਰਮਾ ਖਾਲੀ ਜੋਲੀਆਂ ਨੂੰ ਆਬਾਦ ਫਰਮਾ ਜਿਹਨਾਂ ਨੂੰ ਅਤਾ ਫਰਮਾ ਇਹਨਾਂ ਨੂੰ ਨੇਕ ਔਰ ਸਾਲੇ ਔਰ ਨਸੀਬ ਫਰਮਾ ਸਾਨੂੰ ਇਮਾਮ ਜ਼ਮਾਨਾ ਦੀਆਂ ਦੁਆਵਾਂ ਨਸੀਬ ਫਰਮਾ ਕਰਬਲਾ ਦੀ ਰਾਹ ਆਜ਼ਾਦ ਫਰਮਾ ਕਰਬਲਾ ਦੇ ਰਾਹੀਆਂ ਦੀਆਂ ਮੁਸ਼ਕਿਲਾਂ ਆਸਾਨ ਫਰਮਾ ਉਹਨਾਂ ਦੇ ਸਫ਼ਰ ਨੂੰ ਖਤਰ ਫਰਮਾ ਵਿਜਾਹੇ ਮੁਹੰਮਦ ਆਲਿਹਿਲ ਮਾਸੂਮੀਨ ਅੱਲਾਹੁਮਾ ਸੱਲਿ ਅਲਾ ਮੁਹੰਮਦ ਮੁਮਕਿਨ ਹੈ ਕੋਈ ਮੇਰੇ ਇਸ ਜੁਮਲੇ ਨਾਲ ਗਲੀਆਂ 'ਚ ਵੀ ਰੋਂਦਾ ਵੰਜੇ ਜਦਾ ਯਹੂਦੇ ਵਾਲੀਆਂ ਨਪੀਆਂ ਭੈਣ ਲਹਾਈਆਂ ਯਹੂਦੇ ਦੇ ਸਾਹਮਣੇ ਆਏ ਨੇ ਚਾਈ ਵੀ ਫਿਰਾਵਦਾ ਜਦਾ ਵਾਪਸ ਲਈਆਂ ਸੀ ਯਾਦ ਆਇਆ ਉਸ ਉਸ ਭੈਣ ਲਹਾਈਆਂ ਕਿਵੇਂ ਆਏ ਨੇ ਮੈਂ ਚਾਈਆਂ ਕਿਵੇਂ ਆਏ ਨੇ ਅਤੇ ਜਦਾ ਨਪੀਆਂ ਉਸ ਨੇ